लो भी मित्रों आप तैयारी शुरू करती टायर बदलने की। पूरे 12:02 से लाता इधर मूँह करके सूरजनी नूं ते हुण जैक जुक लग गया। तो हुण खोल के गड्डी धर के ले आने बरनाले कराने इन्हां दी सैटिंग। टायर आ भी नवें ही पे वैसे थोड़ा ही चलिया। किन्ने पैसे मैं घसे होणगे ये 20 पे वो कहता जे 20-80 पैसे पे हुए कहता 9000 के कट लूँ। कहता योको करता डइयां ते आ कई आए भी चौड़े करी रखते ऊँ ही है ना सुक्की फीलिंग नूं आए चौड़ा हो जाता भी। हजे नहीं दी लुक बनती हथ नहीं बनू। लिया गड्डी फिर कड्ढिए आ हुण देख किवें करना। इंच 1.5 इंच का सन आ यार। स्पेसर लियाइए कि मौके ते लियाइए जे ना सही लग्या। ते नटां दा भी नहीं पता नट वड्डे लेने पैणगे कि तूं डैडी नूं दसता किते किते आखण हासे करदा फिर एक बाका हो गया। हुण बस आपां ਉਹ 3 रिब्बां वाला तो उच्चा वाला होई ट्रैक्टर है ना 4 रिब्बां वाले देखने आ बस। ਉਹ ਚ ਜਿੰਨੀਆਂ ਵੀ ਜਿਹੜਾ ਉਹ MLR पता की ਕਹਿੰਦੇ ਹੁੰਦੇ MLR ਕਾਹਤੋਂ ਕਹਿੰਦੇ 4 रिब्बां वाले ਨੂੰ। ਚਲੋ ਉਹਨਾਂ ਨੂੰ ਪੁੱਛਦੇ ਆ। ਮੈਂ ਸੀਟ ਦੇ ਕਹਿੰਦਾ ਸੀ ਉਹ ਸਭ ਤੋਂ ਵੱਧ ਘੱਟ ਘਸਾਈ ਆ ਤੇ ਰੇਟ ਸਭ ਤੋਂ ਜ਼ਿਆਦਾ ਆ। ਨਾ ਬਦਲ ਦਿੰਦੇ ਆ ਮਾਹੌਲ ਸਾਰਾ। ਲਓ ਜੀ ਆਪਾਂ ਆ ਗਏ ਬਦਰੇ ਵਾਲਿਆਂ ਦੇ ਵਿੱਕੀ ਦੇ। ਜਿਹੜੇ ਟਾਇਰ ਆਪਾਂ ਦੇਖ ਰਹੇ ਆ ਉਹ ਆ ਗਏ। ਆ ਤਾਂ 950 ਦਾ ਹੈ। ਆਹ ਟਾਇਰ ਨਾ ਦੇਸੀ ਆ ਸਾਰੇ। MRL ਮਾਲਾ ਯੋਕੋਹਾਮਾ ਲੈਂਸ ਲਿਖਿਆ ਹੁੰਦਾ ਜਿਨ੍ਹਾਂ ਤੇ। ਇਹ ਉਹ ਯੋਕੋਹਾਮਾ ਲਿਜਾਉਣ ਨੂੰ ਲਿਖ ਦਿੰਦੇ ਆ ਪਰ ਮਾਲ ਲੈਂਸ ਦਾ ਹੀ ਪਾਇਆ ਵਾ ਉਹਨਾਂ 'ਚ। ਆਹ ਜਿਹੜਾ ਹੁਣ BKT ਓਰੀਜਨਲ ਹੈ ਉਹਦੀ ਗੁੱਡੀ ਉੱਚੀ ਆ ਵਿਚਾਲੋਂ। ਤੇ ਆਪਣਾ ਟਰੈਕਟਰ ਮੈਨੂੰ ਪਤਾ ਵੀ ਮੂਹਰੋਂ 'ਚ ਉੱਚਾ ਹੋ ਗਿਆ ਤੰਗ ਹੋਵਾਂਗੇ। ਇੱਕ ਆਪਾਂ ਹਜੇ ਤੱਕ ਪਾਉਣੇ ਉਸੇ ਰਿਮਾਂ 'ਚ 750 ਦਿਆਂ 'ਚ। ਇਹ 4 ਰਿਬ ਵਾਲਾ ਠੀਕ ਲੱਗਦਾ। ਨਾਲੇ ਤਾਂ ਓਰੀਜਨਲ ਹੀ ਲੈਣਾ BKT ਆਪਾਂ ਨੂੰ ਦੇਸੀ ਦਾ ਤਾਂ ਫਾਇਦਾ ਹੀ ਨਹੀਂ। ਤੇ ਇਹ ਜਿਹੜਾ BKT ਦਾ 1016 ਦਾ ਇਹ ਵੀ 1016 ਦਾ ਉਹਦੀ ਆਹ ਗੁੱਡੀ ਇੰਨੀ ਉੱਚੀ ਆ ਇੱਥੇ ਆ 2 ਇੰਚ ਦਾ ਫਰਕ ਆ। ਪੂਰਾ ਟਰੈਕਟਰ ਫਿਰ ਬੁਰਾ ਲੱਗਦਾ ਉੱਚਾ। ਤੁਹਾਨੂੰ ਮੈਂ ਦਿਖਾਉਣਾ ਵੀ ਕਿੰਨੀ ਉੱਚੀ ਆ ਅੰਦਰ। ਇੱਥੇ ਪਿਆ ਆ ਪਿਆ ਇਹਦੀ ਸਾਈਡ ਵਾਲੀ ਗੁੱਡੀ ਨੂੰ ਬਹੁਤ ਜ਼ਿਆਦਾ ਅੰਤਰ ਹੈ। ਇੰਚ ਦੇ ਨੇੜੇ ਅੰਤਰ ਹੈ ਵੀ ਲੈਣਾ ਆਪਾਂ ਓਰੀਜਨਲ ਆ। ਓਰੀਜਨਲ 'ਚ BKT 'ਚ ਮਤਲਬ ਜਿਹੜੀਆਂ 3 ਰਿਬਾਂ ਵਾਲਾ ਐਂ ਲੱਗਦਾ ਨਾ ਵੀ ਸੋਹਣਾ ਸਾਲ ਪਹਿਲਾਂ ਵਾਲੇ ਚੱਲਦੇ ਸੀ ਤੇ ਵੀ ਇਹ ਪ੍ਰੋਬਲਮ ਹੈ। ਪਰ ਸੋਹਣੇ ਦਾ ਨਹੀਂ ਚੱਕਰ। 4 ਰਿਬਾਂ ਵਾਲਾ ਲੇਟੈਸਟ ਆਇਆ ਉਹੀ ਲਵਾਂਗੇ। ਟਿਊਬਾਂ ਦਾ ਆਪਾਂ ਪੁੱਛਿਆ ਟਿਊਬਾਂ ਦਾ ਕੀ ਹਿਸਾਬ ਵਾ ਕੀ ਰੇਟ ਹੁੰਦਾ। ਟਿਊਬਾਂ ਜੇ ਤਾਂ ਉਹ ਨਿਕਲੀ 600 ਹਾਂ ਫਿਰ ਚੇਂਜ ਕਰਿਓ ਨਹੀਂ ਲੋੜ ਹੀ ਨਹੀਂ। ਉਹੀ ਵਾਲੀ ਹਾਂ ਜੇ 750 ਦਾ ਬਜਾਈ ਹੋਊਗੀ ਫਿਰ ਜੋ ਟਾਇਰ ਹੋ ਰਹੀ ਹੈ ਲੇਕਿਨ ਪੁਰਾਣੀ ਵੀ ਹੋ ਸਕਦੀ ਹੈ ਨਾ ਜਦੋਂ ਟਰੈਕਟਰ ਆਪ ਮਾਰੋ ਕੋਈ ਕਹਿੰਦਾ ਟਾਇਰ ਬਦਲੇ ਦੇਖ ਲਾ ਕੇ ਜੇ ਤਾਂ ਦੇਖੋ 600 ਦਾ ਫਿਰ ਤਾਂ ਬਦਲਣੀ ਨੂੰ 100%। ਠੀਕ ਹੈ ਜੇ 750 ਹੋਣਗੇ ਫਿਰ ਕੋਈ ਵੀ ਇਹ ਕਰ ਲਓ। ਆਪਣੇ ਟਾਇਰ ਓਰੀਜਨਲ ਹੈ ਜੀ 750 ਵਾਲੇ ਜਿਹੜੇ BKT ਦੇ ਲਾਹੇ ਆ ਇਹ 80 ਪੈਸੇ ਦੇ ਨੇੜੇ ਹੀ ਪਏ ਆ। ਜੇ ਆਪਾਂ 16 ਮਾਡਲ ਸੀ 16 'ਚ ਆਪਣਾ ਟਰੈਕਟਰ 8 ਮਾਡਲ 8 ਸਾਲਾਂ ਬਾਅਦ ਇਹ ਆਪਾਂ ਬਦਲੇ ਸੀ ਟਾਇਰ। ਹੁਣ 6 ਸਾਲ ਦੇ ਇੰਨੇ ਇੱਕ ਆ ਲਿਆਂਦਾ ਅੰਕਲ ਨੇ। ਆਹ BKT 3 ਰਿਬ ਵਾਲਾ ਓਰੀਜਨਲ ਆਹ 4 ਰਿਬ ਵਾਲਾ। ਹਾਈਟ ਦਾ ਬਹੁਤ ਫਰਕ ਆ। ਆਪਾਂ ਨੂੰ ਵੀ ਮੇਨ ਸਮੱਸਿਆ ਵੀ ਟਰੈਕਟਰ ਨਾ ਉੱਚਾ ਹੋ ਜੇ। ਆਹ ਇਹ ਤੇ ਜੇ ਡੰਡਾ ਧਰ ਕੇ ਦੇਖੀਏ ਇੰਚ 1.25 ਇੰਚ ਦਾ ਫਰਕ ਆ ਵੀ ਨੀਵੇਂ ਦਾ ਆਪਾਂ ਨੂੰ ਬੈਨੀਫਿਟ ਬਹੁਤ ਘੈਂਟ ਆ। ਦੋਨੇ ਹੀ ਘੈਂਟ ਆ। ਸਿੰਗਲ ਹੀ ਆਉਂਦਾ ਵਿੱਚ ਮਾੜਾ ਜਿਹਾ ਸੀਟ ਦਾ ਸੀਗਾ। ਸੀਟ ਦਾ ਵੀ 3 ਰਿਬ ਆਉਂਦਾ ਉਹ ਵੀ ਕੈਂਸਲ ਹੋ ਗਿਆ। ਬਸ ਆਹੀ ਫਾਈਨਲ ਹੋਊਗਾ ਮੇਰੇ ਹਿਸਾਬ ਨਾਲ। ਲਓ ਵੀ ਮਾਰਤੀ ਸਿਟੀ ਹੋ ਗਈ ਡੀਲ ਡਨ ਬਾਈ ਨਾ। ਇਹ ਟਾਇਰ ਆਪਣੇ ਬਾਈ ਨੇ ਉਧਰ ਵੀ ਮਾਰਤੀ। ਰੁਕ ਜਾ ਕਹਿੰਦੇ ਰੁਕ ਜਾਓ। ਲਓ ਵੀ 7000 ਬਾਈ ਕਹਿੰਦੇ ਉੱਤੇ ਮਾਨਤਾਨ ਕਰਨਾ। 7000 ਦੇ ਬਾਈ ਨੇ ਕੱਟ ਲਏ BKT ਦੀ। ਘੱਟੋ ਘੱਟ 75 ਪੈਸੇ ਟਾਇਰ ਪਏ ਆ 16 ਮਾਡਲ। ਤੇ ਦੂਜੇ ਆਪਾਂ ਨੂੰ ਲੱਗਿਆ
19.5 ਦੇ 4 ਰਿਬ ਵਾਲੇ ਬਸ ਮਤਲਬ 7000 ਅਭੀ ਆਪਾਂ 12.5 ਨਾਲ ਦੇਣਾ ਹੁਣ ਬਾਈ ਨੂੰ, ਬਾਕੀ ਉਹ ਮਾਨਤਾਨ ਵਿੱਚੋਂ ਕਰਨਗੇ ਤੇ ਮਾਰੋ। ਕੋਈ ਦੁਕਾਨ ਤੋਂ ਦੁਕਾਨ ਵਾਲਿਆਂ ਦਾ ਫਰਕ ਬਹੁਤ ਹੁੰਦਾ। ਸੀਏਟ ਦਾ ਅਸੀਂ ਨਾ ਫੋਨ ਤੇ ਗੱਲ ਕਰਕੇ ਤੁਰੇ ਸੀ, ਆਹੀ ਬਰਨਾਲਾ ਮਾਰਕੀਟ 'ਚ 23000 ਦੇ ਪੈਣਗੇ ਜਿਹੜੇ। ਹਾਂ ਤੇ ਇੱਥੋਂ ਮਿਲਦੇ ਆਪਾਂ ਨੂੰ 18 ਦੇ, 18 ਚੋਂ ਵੀ 100-200 ਛੋਟ ਹੋ ਸਕਦੀ ਹੈ। ਤੇ ਫਿਰ ਆਪਾਂ ਨੂੰ ਨਵੇਂ ਟਾਇਰਾਂ 'ਚ ਚਲਦਾ ਸੀ ਉਹਨਾਂ ਨੇ, ਤੜਕੇ ਵੀ 9.5 ਦੇ ਕੱਟਾਂਗੇ ਐਂ ਫਿਰ ਹੋ ਗਿਆ ਸੀ ਗੱਲ 'ਚ। ਹੁਣ ਬਾਈ ਨੇ ਉੱਧਰੋਂ 7 ਦੇ ਕੱਟੇ ਆ ਇਹ, ਤੇ ਉਹ 18 ਦੇ ਲੱਗਦੇ ਆ ਪਾਸੇ। ਉਹ ਆਪਾਂ ਪਵਾਏ ਨਹੀਂ 3 ਰਿਬਾਂ ਵਾਲੇ, ਉਹ ਤਾਂ ਆ ਗਿਆ ਵਿੱਚ ਕਵਰ। ਆਪਾਂ ਜਾਣਾ ਗਾਂਹ ਸੀ ਤੇ ਆਪਾਂ ਰੇਟ ਪਤਾ ਕਰਨ ਨੂੰ ਰੁਕ ਗਏ ਸੀਗੇ, ਪਰ ਇੱਥੇ ਪਹਿਲੀ ਦੁਕਾਨ ਤੇ ਆਪਣੇ ਫਿੱਟ ਆ ਗਿਆ ਕੰਮ ਬਦਰੇ ਵਾਲਿਆਂ ਨੂੰ। ਟਿਊਬ ਤਾਂ ਸਾਫ਼ ਹੀ ਨਿਕਲੂਗੀ। 8 ਮਾਡਲ ਦਾ ਟਰੈਕਟਰ ਆਹ ਨਿਕਲਿਆ ਟਿਊਬ 750 ਹੋਊ ਘੈਂਟ ਪਈ। ਇਹਦੇ ਤਾਂ ਆਪਾਂ ਪੈਂਚਰ ਵੀ ਨਹੀਂ ਲਵਾਇਆ ਕੋਈ, ਹੈ ਨਾ? ਗੋਡੀਅਰ ਦੀ 8 ਮਾਡਲ ਦੇ ਆਪਣਾ ਰਿਮ ਨਿਕਲਿਆ। ਚਾਹ ਪੀ ਲਈਏ, ਜਮਾਂ ਫਰੈਸ਼ ਮਾਲ ਹੀ ਆਇਆ। ਉਹ ਬਾਹਰ ਹੀ ਪਿਆ, ਕਹਿੰਦੇ ਹਜੇ ਲਾਉਣਾ ਅੰਦਰ। ਆਹਦਾ ਜਮਾਂ ਹੀ ਲੰਡਾ ਜਿਹਾ ਬਣ ਗਿਆ ਯਾਰ ਜਿਹੜਾ ਲਾਇਆ। ਆਹ ਜਾਪਰ ਕੰਮ, ਕਿਆ ਬਾਤ ਹੈ, ਕਿਆ ਬਾਤ ਹੈ। ਇਹਨਾਂ ਦੇ ਵੇਟ ਜਚਣਗੇ ਬਈ? ਵੇਟ ਲੱਗਣਗੇ ਕਿ ਉਹ ਤਾਂ ਬੁਰੇ ਲੱਗੇ ਜਦੋਂ ਟਾਇਰ ਦਾ ਪਾਸਾ ਘਮਾਤਾ? ਜਚਣੇ ਨਹੀਂ, ਹੈ ਨਾ? ਵੇਟ ਆਪਾਂ ਨੂੰ ਖੋਲ ਕੇ ਰੱਖਣੇ ਪੈਣੇ। ਅੰਕਲ ਨੇ ਕਰਤਾ ਸਕੈਨ ਟਾਇਰ, ਸਕੈਨਿੰਗ ਚੱਲ ਰਹੀ, ਸਕੈਨਿੰਗ। ਲਿਆ ਹੁਣ ਸਾਰੀ ਬਰਨਾਲਾ ਮਾਰਕੀਟ ਦੇ ਦਰਸ਼ਨ ਕਰਾ ਦਈਏ। ਇੱਕੋ ਸਾਹਮਣੇ ਆ ਕਿਹੜਾ DC ਟਾਇਰ ਸਰਵਿਸ, ਇੱਕ ਰਾਜੂ ਟਾਇਰ ਕੰਪਨੀ ਖੁੰਝੇ ਤੇ ਉਹਦਾ ਕਾਰਾਂ ਵਾਲਾ ਲੱਗਦਾ ਕਿਹੜਾ ਹੈਗਾ, ਬ੍ਰਾਂਚ ਕੁਲਦੀਪ ਸਿੰਘ ਘੱਗਰੇਵਾਲ। ਮੇਨ ਮਾਰਕੀਟ ਇਹੀ ਆ ਮੇਰੇ ਹਿਸਾਬ ਨਾਲ ਬਰਨਾਲਾ। ਜਦੋਂ ਆਪਾਂ ਪੁੱਠੀ ਸਾਈਡ ਲਾ ਕੇ ਦੇਖੀ ਆ ਨਾ, ਇੰਨਾ ਕੁ ਸੰਨ ਸੀਗਾ ਬਸ, ਇੰਚ ਸਵਾ ਇੰਚ ਦਾ, ਤੇ ਇਹ ਬਸ ਅੱਧਾ ਇੰਚ ਹੀ ਵਧਿਆ ਪਹਿਲਾਂ ਵਾਲੇ ਨੂੰ, ਵੀ ਅੱਧਾ ਪੌਣਾ ਇੰਚ ਦੇ ਨੇੜੇ ਤੇੜੇ ਵਧੀਆ ਸੰਨ ਰਹਿ ਜੂ। ਸਪੇਸਰਾਂ ਦੀ ਕੋਈ ਲੋੜ ਨਹੀਂ ਆਪਾਂ ਨੂੰ। ਫਿਰ ਐਂ ਸੀ ਇਹ ਸਪੇਸਰ ਲੱਗ ਗਏ 2, ਫਿਰ ਨਾਟ ਵੀ ਬਦਲਣੇ ਪੈਣੇ ਸੀ, ਲੰਬੇ ਪਾਉਣੇ ਪੈਣੇ ਸੀ। ਠੀਕ ਹੈ, ਠੀਕ ਹੈ, ਮੈਂ ਕੱਪੜਾ ਮਾਰ ਕੇ ਰੱਖ ਵੀ ਕੱਦੂ ਕੁੱਦੂ ਗਾਰਾ ਗੂਰਾ ਨੰਗੂ ਵਿੱਚ ਦੀ ਵੀ ਓਕੇ ਆ ਰਿਪੋਰਟ। ਆਹ ਰਿਮ ਓਰੀਜਨਲ ਨਿਊ ਹਾਲੈਂਡ ਦੇ ਨਾਲ ਆਏ ਸੀਗੇ। ਲਿਆ ਵੀ ਕਿਹੜੀ ਜਿਹੜਾ ਖਾ ਕੇ ਆਪੇ ਡਿੱਗਦਾ ਉੱਤੇ। ਹੈਂ 2 ਇੰਚ ਨਾਲ ਤਾਂ ਨਹੀਂ ਬਾਹਲਾ ਪਤਾ ਲੱਗਦਾ। 2 ਇੰਚ ਨਾਲ ਤਾਂ ਥੋੜਾ ਜਿਹਾ ਰੋਬ ਜਿਹਾ ਹੀ ਬਣੂ। ਜੇ ਆਪਾਂ ਉਹ ਪਵਾ ਲੈਂਦੇ 3 ਰਿਬਾਂ ਵਾਲਾ ਫਿਰ ਬੁਰਾ ਲੱਗਦਾ। ਇਹਦਾ ਬਾਹਲਾ ਜੱਜਦਾ ਜੀ, ਇਹਨੇ ਤਾਂ ਟਿਕਣ ਨਹੀਂ ਦਿੱਤਾ, ਤਾਂ ਹੀ ਤਾਂ ਆਪਾਂ ਨੂੰ ਵੀ। ਜਾਂ ਤਾਂ ਬੰਦਾ YouTube ਨਾ ਦੇਖੇ, ਜੇ ਉਹ ਵੀਡੀਓ ਦੇਖ ਲਈ ਫੇਰ ਨਹੀਂ ਰੁਕਿਆ ਜਾਂਦਾ। ਹੈਂ 2 ਦਿਨ ਗੇੜੀ ਦੇਣੇ ਆ ਇਕੱਲੇ, ਖਾਲੀ ਵਾਣਾ 'ਚ ਭਜਾਉਣਾ ਇਹਨੂੰ। ਤਰਦੇ ਨਹੀਂ ਹੁਣ ਮਹੀਨਾ ਚ ਅੱਧੀ ਗੁੱਡੀ ਨਹੀਂ ਘਸਦੀ। ਹਾਂ ਬਾਈ, ਰੋਟੀ ਖਾਣ ਵੀ ਤਾਂ ਟਰੈਕਟਰ ਤੇ ਬਹਿ ਕੇ ਖਾਇਆ ਕਰਨੀ ਆ। ਚਾਓ ਹੋ ਗਿਆ, ਚਾਓ ਕੁੰਬੜਾ ਉਹ ਵਾਲੀ ਲੱਗਦਾ ਨਾ ਜਿਵੇਂ ਕੰਬਾਈਨ ਦਾ ਟਾਇਰ ਪਿਆ ਹੁੰਦਾ। ਹਾਂ ਪਿਛਲਾ। ਵਧੀਆ ਵੇਲੇ ਨਾ ਹੋ ਗਿਆ। ਜੇ 2 ਦਿਨ ਵੀ ਲੇਟ ਹੋ ਜਾਂਦੇ ਫੇਰ ਨਹੀਂ ਟਾਈਮ ਲੱਗਣਾ। ਚੱਕ ਵੀ ਦੂਜਾ ਵੀ ਰੈਡੀ ਆ। ਚੱਲ ਬਈ ਬਣਾ ਲੈਨੇ। ਚੰਗਾ ਬਾਈ, ਮਿਲਦੇ ਆ। ਚੜਾ ਦੇ ਵੀ ਕਿਹੜਾ ਗੱਡੀ 'ਚ, ਫਿਰ ਆਪਾਂ ਇਹਨਾਂ ਨੂੰ ਚੜਾ ਦੇਣਾ ਜਹਾਜ਼ ਤੇ ਆਪਣੇ ਤੇ। ਧਰ ਵੀ ਦਿੱਤਾ ਦੂਜਾ, ਬੰਦੇ ਸੀ ਵਾਲਾ ਹਿੰਮਤੀ ਹੋ ਯਾਰ। ਵਾਲਾ ਹੈਵੀ ਕੰਮ ਆ। ਉਹ ਇਹਨੂੰ ਬੰਦ ਕਰਾ। ਚਲੋ ਬਈ ਮੁੰਡਿਓ,
ਆ ਕੋਕੜਾ ਚੰਗਾ ਵੀਰੇ, ਧੰਨਵਾਦ। ਓਕੇ ਬਾਈ ਜੀ। ਹਵਾ ਪੂਰੀ ਜ਼ੋਰ ਦੀ ਭਰਤੀ ਨਾ। ਹਾਂਜੀ ਹਾਂ 40 40 ਕਰਤੀ। ਪਹਿਲਾਂ ਕਿੰਨੀ ਹੁੰਦੀ ਸੀ ਆਪਣੀ? 12 ਡਿਗਰੀ ਸੈਲਸੀਅਸ ਹੁੰਦੀ ਨੇ। ਉਹ ਯਾਰ ਆਹ ਤਾਂ ਮੇਰੇ ਗੱਲ ਹੀ ਨਹੀਂ ਸੀ ਧਿਆਨ 'ਚ ਯਾਰ, ਇੰਨਾ ਫਰਕ ਹੁੰਦਾ। ਜਿਹੜੇ ਟਾਇਰ ਆਪਾਂ ਨੂੰ 19,500 ਦੇ ਲੱਗੇ ਆ, ਇਹ 16,350 ਦੇ ਹੀ ਹੈ। ਦੋ ਥਾਵਾਂ ਤੇ ਟੈਕਸ ਗਿਆ, ਪੰਜਾਬ ਵਾਲਿਆਂ ਨੂੰ 1472 ਤੇ ਮੋਦੀ ਨੂੰ ਵੀ 1472 ਇੱਕ ਟਾਇਰ ਦੋਨਾਂ ਮਗਰ। ਕਿੰਨਾ ਬਣ ਗਿਆ ਇਹ? 2900 ਯਾਰ, ਜ਼ਿਆਦਾ ਹੀ ਨਹੀਂ ਯਾਰ। 20,000 ਮਗਰ 3,000, 16 ਮਗਰ ਸੱਚ 3। ਬਾਹਲੀ GST ਦਿੰਦੇ ਆ ਯਾਰ ਆਪਾਂ ਤਾਂ। ਮੋਦੀ ਨੂੰ ਤਾਂ ਆਪਾਂ ਹੀ ਅਮੀਰ ਕਰਤਾ ਅੱਜ ਹੀ। ਖਿੱਚਦੇ ਹੁਣ ਸਿੱਧੀ ਪਿੰਡ ਹੀ ਦਿਸੇ। ਇਹਦੇ ਨਾਲ ਆ, ਇਹਦਾ ਤਾਂ ਦੇਖ ਕੇ ਢਿੱਡ ਇਕੱਠਾ ਹੋ ਜਾ। ਇਹ ਬੱਚੀ ਲੱਗਦਾ, ਉਸਕਾ ਬੱਚੀ। ਕਿਉਂ, ਕਿਵੇਂ ਲੱਗਦਾ? ਬਿਊਟੀਫੁਲ ਬਿਊਟੀਫੁਲ। ਹੁਣ ਤਾਂ ਬਸ ਕੱਲਾ ਇੱਥੇ 5 ਲਿਖਣਾ, ਇਹਨੂੰ ਢਾ ਕੇ 5। ਵਾਓ, BKT BKT ਦੀ ਕਿੰਨੀ ਯਾਰ ਰੀਸੇਲ ਕਿੰਨੀ ਆ ਹਣਾ? ਮੈਂ ਮਿੰਟ 'ਚ ਹੀ ਲੈ ਲਏ ਪੁਰਾਣੇ ਉਹਨਾਂ ਨੇ। ਨਹੀਂ ਬਣ ਗਈ ਗੱਲ। ਹਾਂ ਮਾਤਾ ਬਣ ਗਈ। ਮਾੜਾ ਜਿਹਾ ਜੈਕ ਪਾਣ। ਜੱਕ ਤਾਂ ਜੱਕਾਂ ਤੂੰ ਕਿੱਥੋਂ ਜੱਕ? ਬੜਾ ਜਿਹਾ ਭਾਰ ਉਧਰ ਹੋਰ ਦੇ ਯਾਰ। ਚਾਕੀ ਦੇ ਨਾਲ ਭਾਰ ਨੂੰ ਕੀ ਆ? ਆਇਆ ਭਾਰ ਆਇਆ ਪਿਆ ਨਾ ਟਾਇਰ ਤੇ ਇਧਰੋਂ। ਹੱਥਾਂ ਨਾਲ ਕਾ ਇਹਦਾ ਨਾਟਕਾ ਸੋ ਛੋਰ। ਮਾਤਾ ਵਾਲੇ ਚੱਕਵੇਂ ਸੁਭਾਅ ਦੀ ਆ, ਕਹਿੰਦੀ ਆ ਵੀ ਇਹਦੇ ਨਾਲ ਲੱਗਦੇ ਕਰਾ ਲਓ। 70-80 ਹਜ਼ਾਰ ਲਾਉਂਗੀ ਬੱਚੀ। ਟਿਕਾ ਕੇ ਕਾਸਦੀ ਨਾਟ ਮਿਸਤਰੀ। ਹੋਰ ਕਿਤੇ ਫੀਲਿੰਗ ਜਾ ਕੇ ਭਜਾ ਲਈਏ ਤੇ ਇਹ ਗਾਂਹ ਲੰਘ ਜੇ ਬਾਹਲਾ। ਕੋਈ ਖਾਸ ਨਹੀਂ ਉੱਚਾ। ਜੈਕ 2 ਇੰਚ ਨੀਵਾਂ ਹੋ ਜੂ ਜੱਕ ਯਾਰ। ਥੱਲੋਂ ਦਾ ਟਾਇਰ ਚੱਕੇ ਪੈ ਲਫਣਗੇ ਵੀ। ਜੇ ਵੈਸੇ ਜੇ ਨਾ ਸੋਚ ਕੇ ਰੱਖੀਏ, ਨਾ ਵੀ ਨੀਵਾਂ ਹੋਵੇ ਤਾਂ ਵੀ ਇੰਨਾ ਮਾੜਾ ਨਹੀਂ ਲੱਗਦਾ। ਐਂ ਲੱਗਦਾ ਵੀ ਚੜ੍ਹ ਜਾਓ ਉੱਤੇ, ਹੋ ਜਾਓ ਪਾਸੇ ਕਰਾਂ। ਅੱਛਾ, ਉਹਦੇ ਨਵੇਂ, ਉਹਦੇ ਹੋਰ ਕੁਛ? ਤੇਰੇ ਪਵਾ ਦਈਏ ਟਾਇਰ ਨਵੇਂ? ਤੇਰੇ ਟਾਇਰ ਪਵਾ ਦਈਏ ਜੀ। ਮੇਰਾ ਟਾਇਰ ਨਹੀਂ ਪੈਰਾ। ਪਾੜ ਜੂ ਪਾੜ ਜੂ ਪਾੜ ਜੂ। ਓਏ ਹੋਏ ਹੋਏ, ਆਟੋ ਕਟਾਈ ਆ। ਓਏ ਨਾ ਨਾ, ਟੁੱਟ ਜਾਣਗੇ। ਆਹ ਤਾਂ ਸਾਡੇ ਵਾਲਾ ਬੜਾ ਘੈਂਟ ਡਿਸੀਜਨ ਹੋ ਗਿਆ। ਕੱਲ ਕਰ ਚੱਕੇ ਥੋੜੇ ਜਿਹੇ ਪੀਲੇ ਪੈ ਗਏ ਓਏ ਅੰਦਰੋਂ। ਆਹ ਪੀਲੇ ਨਹੀਂ ਨਾ, ਰੰਗ ਹੀ ਇਹ ਆ। ਰੰਗ ਹੀ ਇਹ ਜਾ। ਫਿਰ ਪਿਛਲੇ ਕਿਉਂ ਚਿੱਟੇ ਆ? ਕਿਉਂ ਧੋਂਦੇ ਰਹਿੰਦੇ ਆ? ਅੱਛਾ ਯਾਰ, ਮੈਨੂੰ ਅੱਜ ਪਤਾ ਲੱਗਿਆ ਵੀ ਇਹਨਾਂ ਦਾ ਰੰਗ ਯੈਲੋ ਹੁੰਦਾ ਥੋੜਾ ਜਿਹਾ, ਲੈਮਨ। ਪੜ੍ਹ ਕੇ ਦੇਖੋ ਇਹ ਕੀ ਲਿਖਿਆ, ਕਿਹੜੀ ਕੰਪਨੀ ਆ। ਆਹ ਕੰਪਨੀਆਂ ਪੜ੍ਹ। ਆਹ ਕੀ ਲਿਖਿਆ? BKT